ਭਵਾਨੀਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਟਰੱਕ ਯੂਨੀਅਨਾਂ ਨੂੰ ਖਤਮ ਕਰਨ ਦੇ ਫੈਸਲੇ ਦੇ ਖਿਲਾਫ ਅੱਜ ਸਮੂਹ ਟਰੱਕ ਆਪਰੇਟਰਾਂ ਨੇ ਸੰਗਰੂਰ ਪਟਿਆਲਾ ਰੋਡ ਤੇ ਧਰਨਾ ਦਿੱਤਾ। ਭਵਾਨੀਗੜ੍ਹ ਟਰੱਕ ਯੂਨੀਅਨ ਦੇ ਆਗੂ ਗੁਰਤੇਜ ਸਿੰਘ ਝਰੇੜੀ ਨੇ ਕਿਹਾ ਕਿ 16 ਤਰੀਕ ਨੂੰ 5 ਥਾਵਾਂ ਤੇ ਅਸੀਂ ਟਰੱਕ ਵੀ ਫੂਕਾਂਗੇ। ਉਹਨਾਂ ਕਿਹਾ ਕਿ ਅੱਜ ਦਾ ਧਰਨਾ ਯੂਨੀਅਨ ਵੱਲੋਂ ਸੂਬਾ ਪੱਧਰ ਤੇ ਦਿੱਤੇ ਫੈਸਲੇ ਮੁਤਾਬਕ ਲਾਇਆ ਗਿਆ ਹੈ ਅਤੇ 8 ਅਗਸਤ ਨੂੰ ਯੂਨੀਅਨ ਵੱਲੋਂ ਜਲੰਧਰ ਵਿਖੇ ਸੂਬਾ ਪੱਧਰੀ ਧਰਨਾ ਵੀ ਦਿੱਤਾ ਜਾਵੇਗਾ। ਆਗੂਆਂ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਆਪਣਾ ਫੈਸਲਾ ਵਾਪਸ ਨਾ ਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਇੰਦਰਜੀਤ ਸਿੰਘ ਤੂਰ, ਭਰਪੂਰ ਸਿੰਘ ਫੱਗੂਵਾਲਾ, ਹਰਜੀਤ ਸਿੰਘ ਬੀਟਾ, ਗੁਰਮੀਤ ਸਿੰਘ ਭੋਲਾ, ਕੁਲਦੀਪ ਸਿੰਘ ਗਰੇਵਾਲ ਸਮੇਤ ਵੱਡੀ ਗਿਣਤੀ ਦੇ ਵਿੱਚ ਆਪਰੇਟਰ ਹਾਜ਼ਰ ਸਨ। ਭਵਾਨੀਗੜ੍ਹ ਤੋਂ ਬਿਊਰੋ ਰਿਪੋਰਟ, ਆਜ਼ਾਦ ਟੀਵੀ ਨਿਊਜ਼। नहीं साडी तां गल सुनने नूं तैयार ही नहीं सरकार जी। हाँ गल ये भी जिहड़ा साडा ये संघर्ष है जो पंजाब सरकार ने नादरशाही फरमान करके साडीआं ट्रक यूनियनां भंग कीतियां ने, उहदे संबंध च असीं मिन्नतां तरले बहुत ज़्यादा कर ले, उहदे नाल सरकार दे कंन ते जूं नहीं छरकी। हुण जिहड़ा पिछले दिनी परसों मिति 2 तरीक नूं जो पंजाब ट्रक आपरेटर यूनियन वालों संघर्ष ऐलानण दा हुक्म आया है, ਉਹਦੇ तहत अज असीं अपनी पंजाब सरकार वालों जो नोटिफिकेशन किया है ਉਹਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਉਹਦੀਆਂ ਕਾਪੀਆਂ ਸਾੜਨ ਤੋਂ ਬਾਅਦ ਸੜਕ ਤੇ ਅਸੀਂ ਇੱਕ ਸਾਈਡ ਧਰਨਾ ਤਾਂ ਲਾਇਆ ਵੀ ਕੋਈ ਰਾਹਗੀਰ ਔਖਾ ਨਾ ਹੋਵੇ, ਕਿਉਂਕਿ ਜਿਹੜੇ ਰਾਹਗੀਰ ਨੇ ਉਹ ਵੀ ਸਾਡੇ ਭਰਾ ਨੇ। ਲੇਕਿਨ ਸਾਡੀ ਮਜਬੂਰੀ ਬਣ ਜੂ ਪੱਕੇ ਤੌਰ ਤੇ ਜਾਮ ਕਰਨਾ ਜੇ ਸਰਕਾਰ ਨੇ ਸਾਡੇ ਤੇ ਫਿਰ ਵੀ ਗੌਰ ਨਾ ਕੀਤੀ। ਦੇਖੋ ਜਿਹੜਾ ਸਾਡਾ ਰੁਜ਼ਗਾਰ ਹੈ, ਨਕੋਦਰ ਇੱਕ ਮੁੰਡਾ ਹਮਰਾਜ ਹੈ ਜਿਹੜਾ 12ਵੀਂ ਕਲਾਸ ਦਾ ਵਿਦਿਆਰਥੀ ਹੈ, ਉਹਨੇ ਆਪਦਾ ਰੁਜ਼ਗਾਰ ਫੂਕ ਕੇ ਜੋ ਉਹਨੇ ਸਾਡੇ ਇਹੋ ਜਿਹੇ ਫੈਸਲੇ ਤੇ ਵਿਰੋਧ ਤੇ ਉਹਨਾਂ ਨੇ ਆਪਦਾ ਰੋਸ ਜ਼ਾਹਰ ਕੀਤਾ, ਉਹ ਬਹੁਤ ਜਿਹੜਾ ਮੰਦਭਾਗਾ ਹੈ। ਜਿਹੜਾ ਉਹਨੇ ਟਰੱਕ ਫੂਕਿਆ ਸਾਡੇ ਲਈ ਵੀ ਤਾਂ ਮੰਦਭਾਗਾ, ਸਾਡਾ ਰੁਜ਼ਗਾਰ ਹੈ। ਹੋ ਸਕਦਾ ਸਰਕਾਰ ਤੇ ਤਾਂ ਹਜੇ ਵੀ ਕਰਨ ਤੇ ਜੂ ਨਹੀਂ ਛਰਕੀ, ਲੇਕਿਨ ਜੇ ਇਸੇ ਤਰ੍ਹਾਂ ਹੀ ਰਿਹਾ ਅਸੀਂ ਜਿਹੜਾ ਹੁਣ 16 ਤਰੀਕ ਨੂੰ ਆਲ ਓਵਰ ਪੰਜਾਬ ਤੇ 5 ਥਾਵਾਂ ਤੇ ਟਰੱਕ ਫੂਕਾਂਗੇ। ਉਹ ਕਿੰਨੇ ਤੇ ਕਿੱਥੇ ਫੂਕਣੇ ਨੇ ਉਹ ਪੰਜਾਬ ਵਾਡੀ ਦਾ ਜੋ ਫੈਸਲਾ ਆਊਗਾ ਉਹ 'ਚ ਅਸੀਂ ਬਹਿ ਕੇ ਕੋਰ ਕਮੇਟੀ ਦਾ ਮੈਂ ਵੀ ਮੈਂਬਰ ਹਾਂ, 'ਚ ਬਹਿ ਕੇ ਫੈਸਲਾ ਕਰਾਂਗੇ ਕਿੱਥੇ ਕਰਨਾ ਹੈ। ਪਰ ਇਸ ਕਰਕੇ ਅਸੀਂ ਸਰਕਾਰ ਨੂੰ ਫਿਰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਆਪਦਾ ਸਾਡੇ ਤੇ ਨਾਦਰਸ਼ਾਹੀ ਫੈਸਲਾ ਵਾਪਸ ਲਵੇ, ਤਾਂ ਜੋ ਜਿਹੜੇ ਗਰੀਬ ਲੋਕ ਰੁਜ਼ਗਾਰ ਦਾ ਧੰਦਾ ਜਿਹੜਾ ਉਹ ਆਪਦਾ ਰੁਜ਼ਗਾਰ ਕਰ ਸਕਣ। ਸਾਡਾ ਸੰਘਰਸ਼ ਇਹ ਜੀ ਜਿਹੜਾ ਆਪਣੇ ਪੰਜਾਬ ਸਰਕਾਰ ਨੇ ਸਾਡੇ ਖਿਲਾਫ ਨੋਟੀਫਿਕੇਸ਼ਨ ਜਾਰੀ ਕਰਿਆ ਟਰੱਕ ਯੂਨੀਅਨਾਂ ਨੂੰ ਤੋੜਨ ਦਾ, ਉਹਦੇ ਸੰਬੰਧ ਵਿੱਚ ਅਸੀਂ ਇਹ ਸਾਰੇ ਆਪਰੇਟਰ ਟਰੱਕ ਯੂਨੀਅਨਾਂ ਦੇ ਇਕੱਠੇ ਹੋ ਕੇ ਸੰਘਰਸ਼ ਦੇ ਰਾਹ ਪਏ ਹਾਂ। ਇਹ ਸਾਨੂੰ ਸੰਘਰਸ਼ ਕਿਸੇ ਵੀ ਸਥਿਤੀ 'ਤੇ ਲਿਜਾਣਾ ਪਿਆ ਸੀ ਉੱਥੇ ਤੱਕ ਲਿਜਾਵਾਂਗੇ, ਚਾਹੇ ਸਾਨੂੰ ਆਪਣੇ ਜਾਨਾਂ ਕੁਰਬਾਨ ਕਰਨੀਆਂ ਪੈਣ, ਆਪਣੇ ਰੁਜ਼ਗਾਰ ਫੂਕਣੇ ਪੈਣ, ਅਸੀਂ ਉਹ ਤੋਂ ਵੀ ਗਰੇਜ ਨਹੀਂ ਕਰਾਂਗੇ। ਪਰ ਕੈਪਟਨ ਸਰਕਾਰ ਨੂੰ ਅਸੀਂ ਇਹ ਜ਼ਰੂਰ ਪਤਾ ਲਾ ਦਾਂਗੇ ਜਿਹੜੀ ਉਹਨੇ ਕੁੱਲ ਤਾਂ 77 MLA ਨੇ ਬਾਣਾ ਬਲੈਕਟ ਸਰਕਾਰ ਨੇ, ਪਰ ਅਸੀਂ ਉਹਨਾਂ ਵਿੱਚ ਕਹਾਂਗੇ ਇਹਨਾਂ 3 ਨੂੰ ਛੱਡ ਕੇ 74 MLA ਕਾਂਗਰਸ ਦੇ ਜਿਹੜੇ ਗੁੰਗੇ ਨੇ, ਗੁੰਗੇ ਦੀ ਸਰਕਾਰ ਬਣੀ ਆ। ਇਹ 3 ਨੇ ਗੁੰਗੇ ਨਾਲ ਜੋੜੇ ਨੇ ਆਪਦੇ, ਜਿਹੜੇ ਕਿ ਸਾਡੇ ਵਾਸਤੇ ਗੁੰਗੇ ਬੌਲੇ ਨੇ, ਸਾਡੇ ਕੋਈ ਹੱਕ ਦੀ ਗੱਲ ਨਹੀਂ ਕਰ ਰਹੇ। ਅਸੀਂ ਇਸੇ ਮੁੱਦੇ ਨੂੰ ਮੁੱਖ ਰੱਖਦੇ ਹੋਏ ਇਹ ਸੰਘਰਸ਼ ਦੇ ਰਾਹ ਪਏ ਆ। ਅਸੀਂ ਬਹੁਤ ਵੇਟ ਕਰੀ ਆ, ਪਰ ਇਹ ਐਂ ਸਮਝ ਲਓ ਵੀ ਅੱਜ ਤੋਂ ਸਾਡਾ ਇਹ ਸੰਘਰਸ਼ ਤਿੱਖਾ ਹੀ ਹੁੰਦਾ ਜਾ ਰਿਹਾ ਤੇ ਅੱਗੇ ਨੂੰ ਤਿੱਖਾ ਹੀ ਹੋਰ ਵੀ ਤਿੱਖਾ ਹੋਊਗਾ।